पंजाबी नैशनल टीवी ते प्रोग्राम बियॉन्ड द हैडलाइनस विच आप सब नूं एक बार फिर जी आयां नूं। रंजीत सिद्धू वालों सब नूं सत श्री अकाल। प्रोग्राम बियॉन्ड द हैडलाइनस विच असीं गलबात करते हैं लोकल इशूज़, जिस दे विच कैलगरी, एडमिंटन, अल्बर्टा के कुछ लोकल इशू होंदे ने, कनेडा के जिहड़े कुछ करंट इशू होंदे ने उहदे बारे गलबात करते हैं, तो कुछ टॉपिक जिहड़े ने इंटरनैशनल अंतरराष्ट्रीय टॉपिक्स ते भी असीं इस प्रोग्राम के अंदर गलबात करते हैं। इस समय कनेडा दे विच फैडरल इलैक्शन का चोण प्रचार चल रहा है। इसे संबंध में कनेडा के डिफेंस मिनिस्टर सरदार हरजीत सिंह सज्जन साडे अज स्टूडियो आए ने ते उन्हां नाल कुछ कनेडियन इलैक्शन बारे ते कुछ होर इंपॉर्टेंट गलबात असीं अज दे प्रोग्राम 'च शामिल करांगे। सज्जन साहब प्रोग्राम दे विच जी आयां नूं, सत श्री अकाल जी। सत श्री अकाल। सो सब तो पहलां तां क्योंकि इलैक्शन का दौर चल रहा है जी ते कंपेन तुहानूं करन दा मौका मिल रहा होएगा सारे कैनेडा दे विच, सो किस तरह कंपेन चल रही है जी? वैल कैंपेन जिहड़ी हुंदी है ना इलैक्शन बारे, देखो अपने कम्यूनिटी दे देखो जिहड़े ਜਦੋਂ ਪਹਿਲਾਂ ਆਏ ਸੀਗੇ ਸਾਨੂੰ ਉਦੋਂ ਰਾਈਟ ਨਹੀਂ ਸੀਗੀ ਵੋਟ ਕਰਨ ਲਈ। ਸਾਡੀ ਕਮਿਊਨਿਟੀ ਨੇ ਕਿੰਨੇ ਔਖੇ ਕੰਮ ਦੇਖੇ ਐਂਡ ਫਾਈਟ ਕੀਤਾ ਤੇ ਸਾਨੂੰ ਹੱਕ ਮਿਲਿਆ ਆਪਣਾ ਵੋਟ ਕਰਨ ਲਈ ਜੀ। ਹੁਣ ਸਾਡੇ ਕੋਲ ਹੱਕ ਹੈਗਾ। ਸੋ ਇਹ ਜਿਹੜਾ ਹੈਗਾ ਇਜ਼ ਸੋ ਇੰਪੋਰਟੈਂਟ that ਇਹ ਜਿਹੜੀ ਸਾਡੀ ਰਾਈਟ ਹੈਗੀ ਅਸੀਂ ਵੀ ਡੋਂਟ ਟੇਕ ਇਟ ਫॉर ਗ੍ਰਾਂਟਡ। ਐਂਡ ਇਲੈਕਸ਼ਨ ਹੁੰਦਾ ਜਿਹੜੀ ਇਲੈਕਸ਼ਨ ਇਜ਼ ਅਬਾਊਟ ਜਿਹੜੇ ਆ ਪਾਰਟੀਜ਼ ਹੈਗੇ ਉਹ ਆਪਣਾ ਪਲਾਨ ਦਿਖਾ ਲੈਣ ਸਾਰੇ ਕੈਨੇਡੀਅਨਸ ਨੂੰ ਐਂਡ ਕਿੱਦਾਂ ਤੁਸੀਂ ਕਿਹੜੀ ਡਾਇਰੈਕਸ਼ਨ ਤੁਸੀਂ ਕੰਟਰੀ ਨੂੰ ਜਾਣਾ ਚਾਹੁੰਦੇ ਆ ਐਂਡ ਆਲਸੋ ਤੁਸੀਂ ਆਪਣੇ ਸਾਡੇ ਕਿਹੜੇ ਮੇਨ ਇਸ਼ੂਜ਼ ਕੀ ਹੈਗੇ ਪ੍ਰਾਇਓਰਟੀਜ਼ ਹੈ। ਐਂਡ ਸਾਡੇ ਲਈ ਇਟਸ ਵੈਰੀ ਸਿੰਪਲ। ਦੇਖੋ ਜਦੋਂ ਪੈਂਡੈਮਿਕ ਜਦੋਂ ਸ਼ੁਰੂ ਹੋਇਆ ਜੀ ਦੈਟਸ ਵਨ ਇਟ ਇਜ਼ ਅ ਟਰੂ ਟੈਸਟ ਗਵਰਨਮੈਂਟ ਦਾ ਹੁੰਦਾ ਤੁਸੀਂ ਆਪਣੇ ਕੰਟਰੀ ਲਈ ਕੀ ਕਰਨਾ। ਦੇਖੋ ਕਿੰਨੀ ਹੁਣ ਆਪਣੇ ਫੈਡਰਲ ਗਵਰਨਮੈਂਟ ਨੇ ਸਾਰੇ ਪ੍ਰੋਵਿੰਸ ਐਂਡ ਟੈਰੀਟਰੀਜ਼ ਦੀ ਉਦੋਂ ਮਦਦ ਕੀਤੀ, ਜਿੱਥੇ ਸਪੋਰਟ ਚਾਹੀਦੀ ਸੀਗੀ ਉੱਥੇ ਦਿੱਤੀ। ਵੈਕਸੀਨ ਦੇ ਦੇਖੋ ਹੁਣ we're number 1 in the world ਉੱਥੇ ਜੀ। ਇਹ ਉੱਦਾਂ ਨਹੀਂ ਐਕਸੀਡੈਂਟਲੀ ਤਾਂ ਨਹੀਂ ਹੁੰਦਾ, ਯet ਕਲੀਅਰ ਚੋਇਸਿਸ ਕਲੀਅਰ ਲੀਡਰਸ਼ਿਪ ਚਾਹੀਦੀ ਹੁੰਦੀ ਆ। ਹੁਣ ਇਹ ਜਿਹੜਾ ਇਲੈਕਸ਼ਨ ਹੈਗਾ ਇਟਸ ਸੋ ਇੰਪੋਰਟੈਂਟ ਬਿਕਾਜ਼ ਆਊਟ ਆਫ ਪੈਂਡੈਮਿਕ ਜਿਹੜੀ ਸਾਡੀ ਰਿਕਵਰੀ ਹੈਗੀ ਹੈ ਸਾਨੂੰ ਡਿਸੀਜਨ ਬਣਾਉਣੇ ਪੈਣੇ ਐਜ਼ ਅ ਨੇਸ਼ਨ। ਤੁਸੀਂ ਕਿਹੜੀ ਡਾਇਰੈਕਸ਼ਨ ਜਾਣਾ ਚਾਹੁੰਦੇ ਹੈਗੇ ਆ ਅਸੀਂ ਸਮਝਦੇ ਜਿਹੜੀ ਸਾਡਾ ਜਿਹੜਾ ਪਲਾਨ ਸੀਗਾ ਆਫ ਇਨਵੈਸਟਮੈਂਟ ਆਪਣੇ ਕਮਿਊਨਿਟੀ ਦੇ ਵਿੱਚ ਆਪਣੇ ਕੰਟਰੀ ਦੇ ਵਿੱਚ ਚਾਹੀਦੀ ਹੈਗੇ ਬਿਕਾਜ਼ ਉਸ ਇਨਵੈਸਟਮੈਂਟ ਦੇ ਨਾਲ ਆਪਣਾ ਕੰਟਰੀ ਦੀ ਇਕਾਨਮੀ ਗਰੋ ਹੁੰਦੀ ਆ। ਉਹਦੇ ਨਾਲ ਆਪਣੇ ਅਸੀਂ ਜ਼ਿਆਦਾ ਪ੍ਰੋਗਰਾਮਸ ਆਪਣੇ ਕੈਨੇਡੀਅਨਸ ਲਈ ਲਿਆ ਸਕਦੇ ਆ। ਸੋ ਫॉर ਐਗਜ਼ਾਮਪਲ ਜਿਹੜੇ ਐਵਰੀਥਿੰਗ ਫਰਮ ਦੇਖੋ ਫਰਮ ਡੇ ਕੇਅਰ from $10 ਡੇ ਕੇਅਰ ਜਿਹੜੀ ਪ੍ਰੋਵਿੰਸ ਸਾਈਨ ਅਪ ਕਰੋਗੇ ਮੇਕਿੰਗ ਸ਼ੋਰ ਆਪਣੇ ਸੀਨੀਅਰਸ ਆਰ ਸਪੋਰਟਡ। But all those programs are important economy ਲਈ। But let's not forget one thing, ਆਪਣੀ ਜਿਹੜਾ safety ਆਪਣੀ communities ਦਾ ਹੈਗਾ ਉਹ ਵੀ ਬਹੁਤ ਜ਼ਰੂਰੀ ਆ। I mean forget about systemic bias. There's outright racism ਆਪਣੀ country ਦੇ ਵਿੱਚ। People are getting attacked just because who they are. See, we need ਆਪਣਾ leader ਚਾਹੀਦਾ ਜਿਹੜੇ will always stand up। ਹੁਣ ਜਿਹੜੇ ਆਪਣੇ ਦੇਖੋ ਆਪਣਾ conservative government Aaron O'Toole ਹੈਗੇ ਕਹਿੰਦੇ ਕੁਛ ਹੈਗੇ ਆ ਹੈ ਨਾ ਨਾ ਹੋਰ ਕਰਦੇ ਹੋ ਕੁਛ ਵਾ especially when it comes to the assault rifle ban ਜੀ। ਦੇਖੋ ਕਿੰਨੇ ਮੈਸਕਰਸ ਆਪਣੇ ਹੋਏ। he will repeal that law ਜਿਹੜੇ ਅਸੀਂ ਬੈਨ ਕੀਤੇ ਸੀਗੇ assault rifles ਜੀ। so ਹੁਣ this is the time in an election to ask the parties, ask the leadership, ask the candidates that the plan ਕੀ ਹੈਗਾ। and our government has always demonstrated that ਆਪਣੇ Canadians ਨੂੰ support ਕਰੋਗੇ economy grow ਕਰਨੀ ਹੈਗੀ ਆ and we've demonstrated in the past। ਹੁਣ ਜਿਹੜਾ ਸਾਡਾ plan ਹੈਗਾ is to making sure that ਹੁਣ ਅਸੀਂ continue to invest ਕਰੀਏ not cut like Aaron O'Toole has plans to do ਜੀ। ਸੋ ਕੁਛ ਗੱਲਾਂ ਬਾਤਾਂ ਆਪਾਂ ਕਿਉਂਕਿ ਤੁਸੀਂ ਬੜੇ ਸਾਲ ਕੰਮ ਕੀਤਾ ਐਜ਼ ਏ ਡਿਫੈਂਸ ਮਿਨਿਸਟਰ ਅਤੇ ਕੁਛ ਇਸ ਸਮੇਂ ਜਿਹੜੇ ਦੁਨੀਆ ਦੇ ਹਾਲਾਤ ਨੇ ਖਾਸ ਤੌਰ 'ਤੇ ਅਫਗਾਨਿਸਤਾਨ ਦੇ ਵਿੱਚ ਕੀ ਅਪਡੇਟਸ ਨੇ ਜੀ ਉੱਥੇ? ਫਸਟ ਆਫ ਆਲ ਅਫਗਾਨਿਸਤਾਨ ਜਿਹੜਾ ਅਸੀਂ ਸਾਰੇ ਦੇਖਦੇ ਕਾਫੀ ਹਰਟ ਹੁੰਦਾ ਸਾਰਿਆਂ ਲਈ ਹੈ ਨਾ ਜੀ। ਜਿਹਨੇ ਉੱਥੇ ਸਰਵ ਕੀਤਾ ਮੈਂ ਵੀ ਉੱਥੇ 2 ਸਾਲ 3 ਡਿਪਲੋਇਮੈਂਟਸ ਮੈਂ ਆਪਣੇ ਟਾਈਮ ਉੱਥੇ ਲਾਇਆ ਐਂਡ ਬਟ ਜਿਹੜੇ ਪੀਪਲ ਨੂੰ ਸਪੋਰਟ ਕੀਤੀ ਹੈਲਪ ਕੀਤਾ ਹੈ ਨਾ ਉਹ ਕੋਈ ਵੀ ਨਹੀਂ ਰੇਸ ਕਰ ਸਕਦਾ। ਜਿਹੜੀ ਡੈਸਟੀਨੀ ਹੁੰਦੀ ਆਪਣੀ ਕੰਟਰੀ ਦੀ ਅਸੀਂ ਤਾਂ ਨਹੀਂ ਡਿਸਾਈਡ ਕਰ ਸਕਦੇ, ਉਹ ਤਾਂ ਉਹਨਾਂ ਦੀ ਆਪ ਡਿਸਾਈਡ ਕਰਨੀ ਪੈਣੀ ਆ। ਐਂਡ ਵੀ ਡੋਂਟ ਲਾਈਕ ਦ ਫੈਕਟ ਦੈਟ ਹੁਣ ਤਾਲਿਬਾਨ ਦਾ ਮੁੜ ਕੇ ਆ ਗਏ। ਪਰ ਉਹ ਜਿਹੜਾ ਸਾਡਾ ਫਰਜ਼ ਬਣਦਾ ਉਹ ਵੀ ਆਪਣੀ ਕੰਟਰੀ ਨੂੰ ਸਪੋਰਟ ਨੂੰ ਸਪੈਸ਼ਲੀ ਪੀਪਲ ਉਹ ਤਾਂ ਅਸੀਂ ਪੂਰਾ ਕਰਾਂਗੇ। ਦੈਟਸ ਵਾਈ ਅਸੀਂ ਈਵਨ ਦੋ 2014 ਦੇ ਵਿੱਚ ਪ੍ਰਾਈਮ ਮਿਨਿਸਟਰ ਹਾਰਪਰ ਨੇ ਆਪਣੀ ਮਿਸ਼ਨ ਬੰਦ ਕਰ ਦਿੱਤੀ ਸੀਗੀ। ਸੋ ਵੀ ਹੈਡ ਨੋ ਫੁੱਟਪ੍ਰਿੰਟ, ਨੋ ਸੋਲਜਰਸ ਔਨ ਦ ਗਰਾਊਂਡ, ਇਕੁਇਪਮੈਂਟ ਵੀ ਨਹੀਂ ਸੀਗੀ। ਪਰ ਫਿਰ ਵੀ ਜਦੋਂ ਅਸੀਂ ਹਾਲਤ ਦੇਖਿਆ ਸੀਗਾ ਮੈਂ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਕੇ ਅਸੀਂ ਆਪਣੇ ਮਿਲਟਰੀ ਟੀਮ ਭੇਜੀ ਸੀਗੀ ਉੱਥੇ ਐਮਬੈਸੀ ਨੂੰ ਟੂ ਮੇਕਿੰਗ ਸ਼ੋਰ ਜਸਟ ਇਨ ਕੇਸ ਜੇ ਸਿਚੁਏਸ਼ਨ ਖਰਾਬ ਹੋ ਜਾਵੇ ਸਾਡੀ ਐਮਬੈਸੀ ਸਟਾਫ ਉੱਥੇ ਸੇਫ ਹੋ ਗਈ। ਸੋ ਜਦੋਂ ਅਸੀਂ ਹੋਰ ਸਿਚੁਏਸ਼ਨ ਥੋੜ੍ਹਾ ਖਰਾਬ ਹੋ ਗਿਆ ਫਿਰ ਸਾਨੂੰ ਪਤਾ ਲੱਗਿਆ ਸਾਨੂੰ ਹੋਰ ਕਰਨਾ ਪੈਣਾ ਸੀਗਾ।
ਖਾਸ ਕਰਕੇ ਇਸ US ਦੇ ਨਾਲ ਆਪਣੇ ਜਿਹੜੇ ਉੱਥੇ ਸਾਡੇ ਨਾਲ ਕੰਮ ਕਰਦੇ ਹੁੰਦੇ ਸੀਗੇ ਉਹਦੇ ਫੈਮਲੀਜ਼ ਅਸੀਂ ਆਲਰੇਡੀ ਫਲਾਈਟ ਸ਼ੁਰੂ ਕਰ ਲਈਆਂ ਸੀਗੀਆਂ ਜਦੋਂ ਅਮਰੀਕਨ ਦੀ ਫਰਸਟ ਫਲਾਈਟ ਸੀਗੀ ਸਾਡੀ ਕੈਨੇਡੀਅਨ ਫਲਾਈਟ 4 ਦਿਨ ਬਾਅਦ ਆ ਗਈ ਸੀ ਬਟ ਜਦੋਂ ਫਿਰ ਸਿਚੁਏਸ਼ਨ ਰੀਅਲੀ ਖਰਾਬ ਹੋ ਗਈ ਜਦੋਂ ਤਾਲਿਬਾਨ ਉੱਤੇ ਕਾਬੂ 'ਚ ਆ ਗਏ ਫਿਰ ਅਸੀਂ ਸਾਨੂੰ ਜਿਹੜੀ ਸਿਕਿਉਰਿਟੀ ਰੀਐਸਟੈਬਲਿਸ਼ ਕਰਨੀ ਪਈ ਦੇਖੋ ਈਵਨ ਦੋ ਸਾਡੇ ਕੋਲ ਕੋਈ ਫੁੱਟਪ੍ਰਿੰਟ ਨਹੀਂ ਸੀਗਾ ਅਸੀਂ ਵਿਥਿਨ ਅ ਵੀਕਸ ਟਾਈਮ US ਦੇ ਨਾਲ UK ਦੇ ਨਾਲ ਉੱਥੇ ਆਪਣੇ ਏਅਰ ਬ੍ਰਿਜ ਐਸਟੈਬਲਿਸ਼ ਕੀਤੀ ਸਿਕਿਉਰਿਟੀ ਐਸਟੈਬਲਿਸ਼ ਕੀਤਾ ਸੋ ਦੈਟ ਵੀ ਕੈਨ ਇਨ ਅ ਵੈਰੀ ਵਨ ਆਫ ਦ ਮੋਸਟ ਡਿਫਿਕਲਟ ਆਪਰੇਸ਼ਨਸ ਅਸੀਂ ਆਪਣਾ ਜਿਹੜੇ ਕਲੋਜ਼ ਟੂ 4000 ਅਫਗਾਨ ਜਿਹੜੇ ਸਾਨੂੰ ਸਪੋਰਟ ਕੀਤਾ ਵਨਰੇਬਲ ਕਮਿਊਨਿਟੀ ਜਿਹੜੇ ਅਫਗਾਨ ਸਿੱਖਸ ਐਂਡ ਹਿੰਦੂਸ ਉਹਨਾਂ ਐਂਡ ਫੈਮਲੀਜ਼ ਉਹਨਾਂ ਨੂੰ ਟਰਾਈ ਕੀਤਾ ਬਾਹਰ ਲੈਣ ਸੋ ਕਲੋਜ਼ ਟੂ 4000 ਪਰ ਇਹ ਜਿਹੜਾ ਕੰਮ ਹੈਗਾ ਵੀ couldn't stay any longer because ਜਿਹੜੇ ਟੈਕਸ ਹੈਗੇ ਪਰ ਫਿਰ ਵੀ ਅਸੀਂ ਹਾਲੇ ਹੁਣ ਬਿਹਾਈਂਡ ਦ ਸੀਨਸ ਅਸੀਂ ਕੰਮ ਕਰੀ ਜਾਂਦੇ ਵਰਕਿੰਗ ਵਿਦ ਜਿਹੜੇ ਕਤਰ ਦਾ ਉਹ ਤਾਲਿਬਾਨ ਰਜੀਮ ਦੇ ਨਾਲ ਗੱਲਬਾਤ ਕਰਦੇ ਸੀਗੇ ਮੈਂ ਵੀ ਆਪਣੇ ਡਿਫੈਂਸ ਕਾਊਂਟਰ ਪਾਰਟ ਨਾਲ ਉੱਤੇ ਗੱਲ ਕੀਤੀ ਸੀਗੀ ਐਂਡ ਮਿਨਿਸਟਰ ਗਾਰਨੋ ਹਾਲੇ ਵੀ ਕਰਦੇ ਐਂਡ ਆਈ ਜਸਟ ਫਾਊਂਡ ਆਊਟ ਟੁਡੇ ਇੱਕ ਫਲਾਈਟ US ਨੇ ਕੋਆਰਡੀਨੇਟ ਕੀਤੀ ਥਰੂ ਕਟਰ 에ਅਰਵੇਜ਼ ਦੈਟ ਹੁਣ ਆਪਣੇ ਜਿਹੜੇ ਸਿਟੀਜ਼ਨਸ ਹੈਗੇ ਉਹਨੂੰ ਬਾਹਰ ਲਿਆਉਣ ਲਈ ਔਰ ਅਸੀਂ ਕੰਮ ਕਰੀ ਜਾਣਾ whether it's directly or ਜੇ third country ਨੂੰ ਜੇ ਕੋਈ ਆ ਸਕਦਾ ਪਰ ਜਿਹੜੇ ਵੀਜ਼ਾਸ ਅਸੀਂ ਆਪਣੇ ਸਾਰਿਆਂ ਨੂੰ ਦਿੱਤੇ ਸੀਗੇ ਨਾ they will stay valid and it will continue to work ਉੱਥੇ ਕੁਝ ਘੱਟ ਗਿਣਤੀ ਲੋਕ ਅਫਗਾਨਿਸਤਾਨ 'ਚ ਫਸੇ ਹੋਏ ਨੇ ਜਿਨ੍ਹਾਂ ਦੇ ਵਿੱਚ ਹਿੰਦੂ ਵੀ ਨੇ ਸਿੱਖ ਵੀ ਨੇ ਸਾਡੇ ਕੈਲਗਰੀ ਸ਼ਹਿਰ ਤੋਂ ਹੀ ਸਵਰਗੀ ਸਰਦਾਰ ਮਨਮੀਤ ਸਿੰਘ ਭੁੱਲਰ ਨੇ ਕਾਫੀ ਸਾਲ ਪਹਿਲਾਂ ਇੱਕ ਮਿਸ਼ਨ ਸ਼ੁਰੂ ਕੀਤਾ ਸੀ ਕਿ ਉੱਥੋਂ ਘੱਟ ਗਿਣਤੀਆਂ ਨੂੰ ਕਿਸੇ ਤਰੀਕੇ ਨਾਲ ਕੱਢਿਆ ਜਾਵੇ ਉਹਨਾਂ ਨੇ ਤੁਹਾਡੇ ਨਾਲ ਵੀ ਰਲ ਕੇ ਕੰਮ ਕੀਤਾ ਸੋ ਉਹਨਾਂ ਲੋਕਾਂ ਬਾਰੇ ਬਹੁਤ ਲੋਕ ਚਿੰਤਤ ਨੇ ਉਹਨਾਂ ਬਾਰੇ ਕੀ ਅਪਡੇਟ ਹੈ ਜੀ ਸੋ ਜਦੋਂ ਫਸਟ ਆਫ ਆਲ ਜਿਹੜੇ ਮਨਮੀਤ ਸਿੰਘ is one of the reasons I got into politics and even before politics ਮੈਂ ਉਹਦੇ ਨਾਲ ਕੰਮ ਕਰਦਾ ਸੀਗਾ when he had the idea that ਉਹਨਾਂ ਦੀ ਮਦਦ ਕਰੀਏ so we formulated a plan but ਉਹਨਾਂ ਦੀ ਇਨੀਸ਼ੀਏਟਿਵ ਸੀਗੀ and ਉਹਨੇ ਹੁਣ ਜਿਹੜੀ ਲੈਗੇਸੀ ਸੀਗੀ I told their family that ਇਹ ਅਸੀਂ ਪੂਰੀ ਕਰਨੀ ਆ so ਪਹਿਲਾਂ ਜਿਹੜੇ ਉਹਨੇ ਦੇਖੋ ਜਿੱਦਾਂ ਹੁਣ ਅਸੀਂ ਡਾਇਰੈਕਟਲੀ ਅਫਗਾਨਿਸਤਾਨ ਤੋਂ ਇੱਥੇ ਕੈਨੇਡਾ ਲਿਆ ਸਕਦੇ ਸੀਗੇ ਹੈ ਨਾ ਉਦੋਂ ਕੰਜ਼ਰਵੇਟਿਵ ਗਵਰਨਮੈਂਟ ਜਦੋਂ ਸੀਗੀ ਉਹ ਇੱਦਾਂ ਲਿਆਉਣ ਨਹੀਂ ਦਿੰਦੇ ਸੀਗੇ ਅਦਰਵਾਈਜ਼ ਮਨਮੀਤ ਸਿੰਘ ਡਾਇਰੈਕਟਲੀ ਇੱਥੇ ਲਿਆ ਸਕਦਾ ਸੀਗਾ ਕੋਈ ਉਸ ਗਵਰਨਮੈਂਟ ਦਾ ਪ੍ਰੋਗਰਾਮ ਨਹੀਂ ਸੀਗਾ ਉਹਨਾਂ ਦੇ ਉਹ ਚਾਹੁੰਦੇ ਨਹੀਂ ਸੀਗੇ ਸੋ ਹੈਸ ਕਰਕੇ ਉਹਨੂੰ ਜਿਹੜੇ ਅਫਗਾਨ ਸਿੱਖਸ ਐਂਡ ਹਿੰਦੂ ਸੀਗੇ ਉੱਥੋਂ ਉਹਨਾਂ ਨੂੰ ਇੰਡੀਆ ਉੱਥੇ ਲਿਆਂਦਾ ਸੋ ਉੱਥੇ ਹੁਣ ਗਰੁੱਪਸ ਹੈਗੇ ਆ that ਹੁਣ ਅਸੀਂ ਮਿਨਿਸਟਰ ਮਾਰਕੋ ਮੈਂਡੋਚੀਨੋ ਦਾ ਮਿਨਿਸਟਰ ਇਮੀਗ੍ਰੇਸ਼ਨ ਪ੍ਰੋਗਰਾਮ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਵੀ ਉੱਥੇ ਲਿਆਉਣਾ ਜਿਹੜੇ ਪਹਿਲਾਂ ਆਲਰੇਡੀ ਆਏ ਹੈਗੇ ਜਿਹੜੇ ਹੁਣ ਇੱਥੇ ਸੀਗੇ ਹੁਣ ਜਦੋਂ ਅਸੀਂ ਇਮਰਜੈਂਸੀ ਇਵੈਕੂਏਟ ਕਰਦੇ ਸੀਗੇ ਵੀ ਮੇਡ ਸ਼ੋਰ ਦੈਟ ਉਹ ਵੀ ਇਨਕਲੂਡਡ ਸੀਗੇ ਇਸ ਪਾਲਿਸੀ ਦੇ ਨਾਲ ਜਿਹੜੇ ਵਨਰੇਬਲ ਕਮਿਊਨਿਟੀਜ਼ ਕਹਿੰਦੇ ਐਂਡ ਸਾਰੇ ਨੂੰ ਉੱਥੇ ਅਸੀਂ ਵੀਜ਼ਾ ਸਾਰੇ ਫੈਮਲੀਜ਼ ਨੂੰ ਵੀਜ਼ਾ ਮਿਲ ਗਿਆ ਸੀਗਾ ਵੀ ਮੇਡ ਸ਼ੋਰ ਦੈਟ ਐਂਡ ਅਸੀਂ ਦਿਨ ਰਾਤ ਕਰਦੇ ਸੀਗੇ ਜਿਹੜੇ ਆਪਣੇ ਇੱਥੇ ਮਨਮੀਤ ਸਿੰਘ ਭੁੱਲਰ ਫਾਊਂਡੇਸ਼ਨ ਦੇ ਨਾਲ ਐਕਚੁਅਲੀ ਉਹਨਾਂ ਦੇ ਏਅਰਪੋਰਟ 'ਤੇ ਲੱਗ ਲਿਆਂਦਾ ਸੀਗਾ ਐਂਡ 2 ਜਣੇ ਅੰਦਰ ਵੀ ਆਏ ਸੀਗੇ ਬਟ ਉਹਨੇ ਆਪਣੇ ਡਿਸਾਈਡ ਕੀਤਾ ਸੀਗਾ ਦੈਟ ਉਹ ਇੰਡੀਆ ਜਾਣਾ ਚਾਹੁੰਦੇ ਸੀਗੇ ਦੈਟਸ ਫਾਈਨ ਉਹਦੀ ਚੋਇਸ ਹੈਗਾ ਹੈ ਨਾ ਬਟ ਜਦੋਂ ਉਹਨੇ ਚੋਇਸ ਬਣਾਇਆ ਸੋ ਪਲੇਨ 'ਤੇ ਤਿਆਰ ਸੀਗੇ ਇੱਥੇ ਲਿਆਉਣ ਲਈ ਬਟ ਉਹਨੇ ਸੋ ਅਨਫੋਰਚੂਨੇਟਲੀ ਜਦੋਂ ਉੱਥੇ ਫਿਰ ਮੁੜ ਕੇ ਬਾਹਰ ਗਏ ਉਦੋਂ ਸਿਕਿਉਰਿਟੀ ਸਿਚੁਏਸ਼ਨ ਫਿਰ ਜ਼ਿਆਦਾ ਖਰਾਬ ਹੋ ਗਿਆ ਸੋ ਫਿਰ ਉਹਨਾਂ ਦਾ ਉਹ ਫਿਰ ਹਾਲੇ ਫਿਰ ਉੱਥੇ ਬਾਹਰ ਨਹੀਂ ਆ ਸਕੇ ਪਰ ਅਸੀਂ ਫਿਰ ਵੀ ਨਾ ਕਾਫੀ ਟਰਾਈ ਕੀਤੀ ਉਹਨਾਂ ਦੇ ਵੀਜ਼ੇ ਹਾਲੇ ਵੈਲਿਡ ਹੈਗੇ ਆ ਅਸੀਂ ਕਿਹਾ ਸੀਗਾ ਈਦਰ ਡਾਇਰੈਕਟਲੀ ਅਸੀਂ ਟਰਾਈ ਕਰੂੰਗੇ ਔਰ ਥਰਡ ਕੰਟਰੀ ਤੋਂ ਇੱਥੇ ਕੈਨੇਡਾ ਲਿਆਉਂਗੇ ਸੋ ਇਹ ਜਿਹੜਾ ਸਾਡੇ ਜਿਹੜਾ ਮਨਮੀਤ ਸਿੰਘ ਦੀ ਜਿਹੜੀ ਉਹਨਾਂ ਦੀ ਜਿਹੜੀ ਵਿਜ਼ਨ ਸੀਗੀ ਇਹ ਅਸੀਂ ਪੂਰੀ ਕਰਨੀ ਹੈਗੀ ਆ ਵੈਦਰ ਇਟਸ ਡਾਇਰੈਕਟਲੀ ਉੱਥੋਂ ਅਫਗਾਨਿਸਤਾਨ ਤੋਂ ਔਰ ਈਵਨ ਜਿਹੜੇ ਹੁਣ ਉੱਥੇ ਇੰਡੀਆ ਪਹੁੰਚੇ ਹੈਗੇ ਆ ਉਹਨਾਂ ਨੂੰ ਵੀ ਇੱਥੇ ਲਿਆਉਣਾ ਹੈਗਾ ਬਹੁਤ ਵਧੀਆ ਗੱਲ ਹੈ ਜੀ ਅਫਗਾਨਿਸਤਾਨ ਦੇ ਵਿੱਚ ਬਹੁਤ ਸਾਲ ਅਮਰੀਕਾ ਵੱਲੋਂ ਕੰਮ ਕੀਤਾ ਗਿਆ ਕੈਨੇਡਾ ਵੱਲੋਂ ਕੰਮ ਕੀਤਾ ਗਿਆ ਬਹੁਤ ਸਾਰਾ ਪੈਸਾ ਸਪੈਂਡ ਕੀਤਾ ਗਿਆ ਕਈ ਕੀਮਤੀ ਜਾਨਾਂ ਵੀ ਗਈਆਂ ਜੀ ਪਰ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਸਭ ਦੇ ਸਾਹਮਣੇ ਨੇ ਕਿੱਥੇ ਕਮੀ ਰਹਿ ਗਈ ਹੈ ਤੁਹਾਡੇ ਮੁਤਾਬਕ ਸੋ ਜਿਹੜਾ ਤੇ ਮੈਂ ਪਹਿਲਾਂ ਕਹਿੰਦਾ ਸੀਗਾ ਕੰਟਰੀ ਦੀ ਜਿਹੜੀ ਡੈਸਟਨੀ ਹੈਗੀ ਕੋਈ ਨੇਸ਼ਨ ਨਹੀਂ ਸੈੱਟ ਕਰ ਸਕਦਾ ਜੀ ਪਰ ਜਿਹੜਾ ਟਾਈਮ ਅਸੀਂ ਐਂਡ ਸੈਕਰੀਫਾਈਸ ਦਿੱਤੀ ਉਹ ਕੋਈ ਰੇਸ ਵੀ ਨਹੀਂ ਕੋਈ ਕਰ ਸਕਦਾ ਮੈਂ ਡਾਇਰੈਕਟਲੀ ਦੇਖਿਆ ਹੈਗਾ ਕਿੰਨੇ ਉੱਥੇ ਸਪੈਸ਼ਲੀ ਜਿੱਥੇ ਕੰਦਹਾਰ ਜਿਹੜਾ ਸਟੇਡੀਅਮ ਹੁੰਦਾ ਸੀਗਾ ਪਹਿਲਾਂ ਤੁਸੀਂ ਸਟੋਰੀ ਸੁਣਦੇ ਸੀਗੇ ਕਿੰਨਾ ਸਟੋਨ ਦੇ ਨਾਲ ਜਨਾਨੀ ਨੂੰ ਮਾਰਦੇ ਸੀਗੇ ਜੀ ਕੁੜੀਆਂ ਨੂੰ ਉੱਥੇ ਸਕੂਲ ਵੀ ਨਹੀਂ ਜਾ ਸਕਦੇ ਸੀਗੇ ਜੀ ਅਸੀਂ ਦੇਖੋ ਕਿੰਨੇ ਉੱਥੇ ਸਕੂਲ ਖੋਲ੍ਹੇ ਕਿੰਨੇ ਕੁੜੀਆਂ ਨੂੰ ਉੱਥੇ ਸਕੂਲ ਗਏ ਹੋਲ ਜਨਰੇਸ਼ਨ ਜਿਹੜਾ ਉੱਥੇ ਸੀਗਾ ਉਹਨਾਂ ਨੂੰ ਇੱਕ ਜਨਰੇਸ਼ਨ ਨੂੰ ਓਪਰਚੁਨਿਟੀ ਮਿਲੀ ਰਾਈਟ
ਜਿਹੜਾ ਅਸੀਂ ਫੈਮਲੀਜ਼ ਨੂੰ ਉੱਤੇ ਟੱਚ ਕੀਤਾ ਉਹ ਕੋਈ ਵੀ ਨਹੀਂ ਰੇਸ ਕਰ ਸਕਦਾ, ਜਿਹੜੀ ਸੈਕਰੀਫਾਈਸ ਕੋਈ ਵੀ ਨਹੀਂ ਰੇਸ ਕਰ ਸਕਦੀ। ਪਰ ਜਿਹੜਾ ਨੇਸ਼ਨ ਦਾ ਜਿਹੜਾ ਆਪਣਾ ਪੈਥਵੇ ਹੈਗਾ ਉਹ ਸੈੱਟ ਵੀ ਨਹੀਂ ਕਰ ਸਕਦੇ। ਪਰ ਜਿਹੜੀ ਐਂਡ ਦ ਰੀਜ਼ਨ ਆਈ ਸੇ ਦਿਸ, ਜਿਹੜੀ ਇੰਨੀ ਉੱਥੇ ਕਰਪਸ਼ਨ ਸੀਗੀ ਉਹਨਾਂ ਦੇ ਜਿਹੜੇ ਅਫੀਸ਼ੀਅਲਸ ਦੇ ਨਾਲ, ਮੈਂ ਪਹਿਲਾਂ ਹੀ ਕਹਿੰਦਾ ਸੀਗਾ ਜਿਹੜੀ ਕਰਪਸ਼ਨ ਹੈਗੀ ਆ ਇਜ਼ ਫਿਊਲਿੰਗ ਦੀ ਇੰਸਰਜੈਂਸੀ। ਦੇਖੋ ਜਿਹੜੇ ਉਹਨਾਂ ਦੇ ਲੀਡਰਸ਼ਿਪ ਸੀਗੇ ਉਹ ਪਹਿਲਾਂ ਹੀ ਕੰਟਰੀ ਦੇ ਦੌੜ ਗਏ, ਉੱਥੇ ਕੋਈ ਮਿਲਟਰੀ ਕੀ ਕਰਨ ਜੇ ਗਵਰਨਮੈਂਟ ਨਹੀਂ ਉੱਥੇ ਸਪੋਰਟ ਕਰ ਸਕਦੀ ਹੈ ਨਾ। ਸੋ ਇਹ ਕਹਿੰਦਾ ਬੰਦਾ ਅਸੀਂ ਬਿਕਾਜ਼ ਉਹਨਾਂ ਦੀ ਗਵਰਨਮੈਂਟ ਅਸੀਂ ਡਿਕਟੇਟ ਨਹੀਂ ਕਰ ਸਕਦੇ, ਇਹ ਸਾਡਾ ਕੰਮ ਨਹੀਂ ਹੈਗਾ, ਇਸ ਲਈ ਸਪੋਰਟ ਕਰਨੀ ਹੁੰਦੀ ਆ ਜੀ। ਸੋ ਉਹਨੇ ਆਪਣੀ ਇੱਦਾਂ ਡਿਸੀਜਨ ਬਣਾਈ ਹੈਗੀ ਆ। ਪਰ ਫਿਰ ਵੀ ਅਸੀਂ ਫਰਮ ਜਿਹੜੇ ਹੁਣ ਟੈਲੀਬਾਨ ਤਾਂ ਆ ਤਾਂ ਗਏ ਆ, ਪਰ ਫਿਰ ਵੀ ਅਸੀਂ ਪ੍ਰੈਸ਼ਰ ਪਾਉਂਗੇ ਉੱਥੇ ਟੈਲੀਬਾਨ ਨੂੰ ਟੂ ਮੇਕਿੰਗ ਸ਼ੋਰ ਜਿਹੜੇ ਹਿਊਮਨ ਰਾਈਟਸ ਹੈਗੇ ਆ, ਦ ਰਾਈਟਸ ਫॉर ਵੂਮਨ ਉਹ ਪ੍ਰੋਟੈਕਟ ਕਰਨ। ਐਂਡ ਵਿਲ ਕੀਪ ਵੈਰੀ ਸਟਰੋਂਗ ਔਨ ਦੈਟ। ਪਰ ਜਿਹੜਾ ਸਾਡਾ ਸੈਕਰੀਫਾਈਸ ਸੀਗਾ, ਜਿਹੜਾ ਉੱਥੇ ਕੰਮ ਕੀਤਾ ਸੀਗਾ, ਜਿਹੜੇ ਡਾਇਰੈਕਟਲੀ ਫੈਮਲੀਜ਼ ਨੂੰ ਟੱਚ ਕੀਤਾ, ਉਹ ਕੋਈ ਵੀ ਨਹੀਂ ਰੇਸ ਕਰ ਸਕਦਾ ਜੀ। ਪਿਛਲੇ ਲਗਭਗ 6 ਸਾਲ ਦੇ ਵਿੱਚ ਲਿਬਰਲ ਸਰਕਾਰ ਰਹੀ ਹੈ ਕੈਨੇਡਾ ਦੇ ਵਿੱਚ, ਤੁਸੀਂ ਡਿਫੈਂਸ ਮਿਨਿਸਟਰ ਰਹੇ ਹੋ। ਸੋ ਕੈਨੇਡੀਅਨ ਮਿਲਟਰੀ ਜਾਂ ਕੈਨੇਡੀਅਨ ਫੋਰਸਿਸ ਦੇ ਵਿੱਚ ਕੀ ਤਬਦੀਲੀਆਂ ਆਈਆਂ ਨੇ, ਕੀ ਚੇਂਜਸ ਆਈਆਂ ਨੇ, ਉਹਨਾਂ ਬਾਰੇ ਕੁਝ ਦੱਸਣਾ ਚਾਹੋਗੇ? ਹਾਂਜੀ, ਫਰਸਟ ਆਫ ਆਲ I'm very proud to say that even no one can touch us on this. ਜਿਹੜੀ ਕੰਸਰਵੇਟਿਵ ਗਵਰਨਰ ਜਿਹੜੇ ਕਹਿੰਦੇ ਸੀਗੇ ਮਿਲਟਰੀ ਨੂੰ ਸਪੋਰਟ ਕਰਦੇ, ਜਦੋਂ ਮੈਂ ਮਿਨਿਸਟਰ ਬਣਿਆ ਮੈਨੂੰ ਉਦੋਂ ਪਤਾ ਲੱਗਾ ਜਿਹੜੇ ਆਪਣੇ ਇਨਵੈਸਟਮੈਂਟਸ ਦੇਖੀਆਂ ਕਿੰਨੇ ਘੱਟ ਸੀਗੇ ਮਿਲਟਰੀ ਨੂੰ। ਵਾਈ ਜੀ? ਬਿਕਾਜ਼ ਜੇ ਉਹਨੂੰ ਬਜਟ ਬੈਲੈਂਸ ਕਰਨਾ ਸੀਗਾ, they could not do it without cutting defense. And they cut $2 billion per year. ਉਹਦੇ ਨਾਲ ਸਾਡੀ ਮਿਲਟਰੀ ਇੰਨੀ ਘੱਟ ਹੋਈ ਸੀਗੀ ਹੈ ਨਾ, that it was so difficult to equipment, infrastructures, ਕਿੰਨਾ ਬੁਰਾ ਹਾਲ ਸੀਗਾ। But worse was ਜਿਹੜੇ ਸਾਡੇ ਆਪਣੇ ਸਰਵ ਕਰਦੇ ਹੈਗੇ ਉਹਨਾਂ ਦੇ ਜਿਹੜੇ ਬੈਨੀਫਿਟ ਸੀਗੀ ਉਹ ਵੀ ਨਹੀਂ ਸੋਹਣੇ ਸੀਗੇ। ਸੋ ਆਈ ਕੈਨ ਹੁਣ ਜਿਹੜੀ ਅਸੀਂ ਡਿਫੈਂਸ ਪਾਲਿਸੀ ਛਪੀ ਸੀ ਨਾ, ਪ੍ਰਾਈਮ ਮਿਨਿਸਟਰ ਕਹਿੰਦਾ ਸੀਗਾ ਤੁਸੀਂ ਚੰਗੀ ਐਨਾਲਿਸਿਸ ਕਰਕੇ ਡਿਫੈਂਸ ਪਾਲਿਸੀ ਨਵੀਂ ਲਿਆਓ। ਸੋ ਇਹ ਡਿਫੈਂਸ ਪਾਲਿਸੀ ਜਿਹੜੀ ਹੁਣ ਲਿਆਂਦੀ ਹੈ ਨਾ is the biggest investment into defense since the end of the Korean War. And not just me, you can talk to ਜਿਹੜੇ defense analysts ਹੈਗੇ, ਉਹਦੇ ਨਾਲ ਸਾਰੇ ਜਿਹੜੇ Army, Navy, Air Force, ਸਾਰੇ new brand new equipments from planes, ships, ਜਿਹੜੇ ਹੁਣ ਇੱਥੇ military bases ਹੈਗੇ, brand ਸਾਰੇ ਉਹਦੇ equipment, ਜਿਹੜੀ personal equipment ਹੈਗੀ। But obviously the most important thing to me ਜਿਹੜੇ ਹੈਗਾ, ਜਿਹੜੇ ਸਾਡੇ ਆਪਣੇ ਫੌਜੀ ਹੈਗੇ ਆ ਆਪਣੇ women and men ਜੀ, ਉਹਨਾਂ ਨੂੰ support ਕਰਨਾ। ਬਿਕਾਜ਼ ਮੈਨੂੰ ਪਤਾ ਸੀਗਾ ਜਦੋਂ ਸਰਵ ਕਰਦੇ ਕਿੰਨਾ ਮੁਸ਼ਕਿਲ ਦਾ ਕੰਮ ਹੁੰਦਾ। ਜਦੋਂ ਮੈਂ ਵੀ ਗਿਆ ਸੀਗਾ, ਮੇਰੀ ਡਾਟਰ 5 ਮਹੀਨੇ ਦੀ ਸੀ ਜਦੋਂ ਸੈਕੰਡ ਡਿਪਲੋਇਮੈਂਟ ਹੈ ਨਾ, ਕਿੰਨਾ ਮੁਸ਼ਕਿਲ ਫੈਮਿਲੀ 'ਤੇ ਹੁੰਦਾ। ਸੋ ਅਸੀਂ ਗਿਵ ਐਨ ਐਗਜ਼ਾਮਪਲ, ਜਦੋਂ ਹੁਣ ਡਿਪਲੋਏ ਹੁੰਦੇ ਇੰਟਰਨੈਸ਼ਨਲੀ ਇਟਸ ਟੈਕਸ ਫਰੀ। ਪਹਿਲਾਂ ਨਹੀਂ ਸੀਗਾ, ਪਹਿਲਾਂ ਕੋਈ ਮਿਸ਼ਨਸ ਇੱਦਾਂ ਸਿਲੈਕਟ ਕਰ ਦਿੰਦੇ ਕਿਤੇ ਕਿਤੇ। ਹੁਣ ਜੇ ਤੁਸੀਂ ਬਾਹਰ ਜਾਣਾ ਹੈਗਾ ਇੰਟਰਨੈਸ਼ਨਲ ਡਿਪਲੋਇਮੈਂਟ ਦੇ ਆਪਰੇਸ਼ਨ ਲਈ, ਇਟਸ ਟੈਕਸ ਫਰੀ। ਇਟਸ ਟੂ ਮੇਕ ਸ਼ੋਰ ਜਿਹੜੇ ਘਰ ਰਹਿੰਦੇ ਹੁੰਦੇ ਆਪਣੀ ਫੈਮਿਲੀ ਉਹਨਾਂ ਨੂੰ ਸਪੋਰਟ ਮਿਲੇ। ਐਂਡ ਆਈ ਆਲਸੋ ਮੈਨੂੰ ਪਤਾ ਜਿਹੜੀ ਆਪਣਾ ਕਿੰਨਾ ਹਾਲਤ 'ਤੇ ਖਰਾਬ ਹੁੰਦਾ ਸੀਗਾ when it comes to racism in the military or sexual misconduct ਸੀਗਾ। ਅਸੀਂ ਸਾਰਾ ਜਦੋਂ ਅਸੀਂ 20 ਸਾਲ ਪਹਿਲਾਂ ਜਦੋਂ ਅਸੀਂ ਹੁੰਦੇ ਸੀਗੇ ਮਿਲਟਰੀ ਦੇ ਵਿੱਚ, ਸਾਨੂੰ ਦੇਖਿਆ ਇਹ ਮੈਂ ਚੇਂਜਸ ਲਿਆਉਣਾ ਚਾਹੁੰਦਾ ਸੀਗਾ। ਹੁਣ ਇਹ ਜਿਹੜੇ ਚੇਂਜਸ ਸਾਰੇ ਲਾਈਕ ਵੀ ਨਹੀਂ ਕਰਦੇ ਹੈਗੇ, ਬਿਕਾਜ਼ ਜਿਹੜਾ ਆਪਣਾ ਜੇ ਤੁਸੀਂ ਕਹਿੰਦੇ ਨਹੀਂ ਆਪਣਾ ਹੋਰ ਜਨਾਨੀ ਨੂੰ ਇੱਥੇ ਭਰਤੀ ਹੋਣ ਦਿਓ ਔਰ ਅਸੀਂ ਹੁਣ there had 6 female general officers, ਹੁਣ 15 ਹੈਗੇ ਆ। ਇਹ ਜਿਹੜੇ ਚੇਂਜਸ ਕਈ ਸਾਰੇ ਤਾਂ ਨਹੀਂ ਲਾਈਕ ਕਰਦੇ ਸੀਗੇ, ਪਰ ਮੈਂ ਬਿਕਾਜ਼ ਅਸੀਂ ਸਾਰਿਆਂ ਨੂੰ ਵਾਅਦਾ ਕੀਤਾ ਸੀਗਾ ਜਿਹੜਾ ਆਪਣਾ ਮਿਲਟਰੀ ਹੈਗੀ ਆਪਣੀ ਜਿਹੜੀ ਕੰਟਰੀ ਦੀ ਮੇਕਅਪ ਹੈਗੀ ਰਿਪਰੈਜ਼ੈਂਟ ਕਰਨ ਐਂਡ ਸਾਰਿਆਂ ਨੂੰ ਟਰੀਟ ਫੇਅਰ ਕਰੀਏ। ਹੁਣ ਜਦੋਂ ਬਾਹਰ ਆਪਣੇ ਹੁਣ ਜਦੋਂ ਕੰਪਲੇਂਟਸ ਆਉਂਦੇ ਹੈਗੇ ਆ, ਐਟਲੀਸਟ ਉਹਨਾਂ ਦਾ ਕਾਨਫੀਡੈਂਸ ਹੈਗੀ ਅਸੀਂ ਸੀਰੀਅਸਲੀ ਦੇਖਾਂਗੇ। ਮੈਨੂੰ ਪਤਾ ਹੈਗਾ ਅਸੀਂ ਜਦੋਂ ਪਹਿਲਾਂ ਸੀਗੇ ਸਾਨੂੰ ਕੋਈ ਸੀਰੀਅਸਲੀ ਤੌਰ 'ਤੇ ਕੋਈ ਸੁਣਦਾ ਵੀ ਨਹੀਂ ਸੀਗਾ, ਪਰ ਐਟਲੀਸਟ ਹੁਣ ਜਿਹੜੇ ਆਉਂਦੇ ਹੈਗੇ ਆ ਵੀ ਟੇਕ ਇਟ ਸੀਰੀਅਸਲੀ ਐਂਡ ਵੀਰ ਟੇਕਿੰਗ ਐਕਸ਼ਨ। ਆਈ ਐਮ ਵੈਰੀ ਪ੍ਰਾਊਡ ਆਫ ਦੈਟ ਫੈਕਟ ਦੈਟ ਹੁਣ ਜਿਹੜੇ ਹੈਗੇ ਅਸੀਂ ਵਿਲ ਆਲਵੇਜ਼ ਟੇਕ ਕੇਅਰ ਆਫ ਆਰ ਪੀਪਲ। ਐਂਡ ਕਈ ਕੰਮ ਤਾਂ ਹਾਲੇ ਰਹਿੰਦਾ ਹੈਗਾ। ਇਹ ਇੱਕ ਜਿਹੜੇ ਸਿਸਟੈਮਿਕ ਇਸ਼ੂਜ਼ ਕਈ ਚਿਰ ਦੇ 20-30 ਸਾਲ ਪਹਿਲਾਂ ਜਿਹੜੇ ਸ਼ੁਰੂ ਹੋਏ ਅਸੀਂ ਇੱਕਦਮ ਤਾਂ ਨਹੀਂ ਠੀਕ ਕਰ ਸਕਦੇ, ਪਰ ਆਈ ਕੈਨ ਗੈਰੰਟੀ ਯੂ ਇਹ ਜਿਹੜਾ ਹੈਗਾ ਅਸੀਂ we're not going to stop and not going to let anybody stop us from making those positive changes. ਜੀ, ਪਿਛਲੇ ਦਿਨੀ ਕੈਨੇਡੀਅਨ ਮਿਲਟਰੀ ਦੇ ਕੁਝ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ 'ਤੇ ਕੁਝ ਦੋਸ਼ ਲੱਗੇ, ਉਹਦੇ ਬਾਰੇ ਕਈ ਤਰ੍ਹਾਂ ਦੇ ਵਿਵਾਦ ਉੱਠਦੇ ਰਹੇ ਕਿ ਕੈਨੇਡੀਅਨ ਸਰਕਾਰ ਉਸ ਨੂੰ ਕਿਸ ਤਰ੍ਹਾਂ ਹੈਂਡਲ ਕਰ ਰਹੀ ਹੈ। ਪਹਿਲਾ ਸਵਾਲ ਤਾਂ ਇਹ ਹੈ ਕਿ ਉਸ ਨੂੰ ਕਿਸ ਤਰ੍ਹਾਂ ਹੈਂਡਲ ਕੀਤਾ ਗਿਆ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਤੇ ਦੂਸਰਾ, ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਹੋਣ, ਕੀ ਤੁਹਾਨੂੰ ਲੱਗਦਾ ਹੈ ਕਿ ਕੁਝ ਤਬਦੀਲੀਆਂ
ਕੈਨੇਡੀਅਨ ਮਿਲਟਰੀ ਵਿੱਚ ਜਾਂ ਕੈਨੇਡੀਅਨ ਫੋਰਸਿਸ ਦੇ ਸਿਸਟਮ ਵਿੱਚ ਲਿਆਉਣ ਦੀ ਲੋੜ ਹੈ ਜੀ? ਫਸਟ ਆਫ ਆਲ ਇਜ਼ ਪਹਿਲਾਂ ਕਾਨਫੀਡੈਂਸ ਦੇਣਾ ਪੈਂਦਾ ਮਿਲਟਰੀ ਨੂੰ that ਜਿਹੜੇ ਇਸ਼ੂਜ਼ ਹੈਗੇ ਉਹ ਮੋਰੇ ਲਿਆ ਸਕਦੇ ਹੈ ਨਾ, ਐਂਡ ਹੁਣ ਲਿਆਉਂਦੇ ਹੈਗੇ ਆ। ਪਿਛਲੇ ਜਦੋਂ ਜੇਸਨ ਕੈਨੀ ਹੁੰਦੀ ਜਦੋਂ ਕੰਜ਼ਰਵੇਟਿਵਸ ਉੱਤੇ ਸੀਗੇ ਉਦੋਂ ਵੀ ਜਿਹੜੇ ਇਸ਼ੂਜ਼ ਇਹ ਫੈਸਟਰਡ ਐਟ ਦੈਟ ਟਾਈਮ ਜੀ ਹੈ ਨਾ, ਜੇ ਉਹ ਸੀਰੀਅਸਲੀ ਦੇਖਦੇ ਉਹ ਉੱਦਾਂ ਦੀ ਇਸ਼ੂ ਪ੍ਰੀਵੈਂਟ ਕਰਦੇ। ਜਦੋਂ ਅਸੀਂ ਉਹ ਹਾਲੇ ਵੀ ਉੱਥੇ ਰੇਸਿਸ ਇਸ਼ੂਜ਼ ਸੀਗੇ, ਈਵਨ ਦੋ ਜਿਹੜੇ ਕਈ ਵਾਰੀ ਇੰਪਰੂਵਮੈਂਟਸ ਦੇਖੀਆਂ ਫਿਰ ਮੁੜ ਕੇ ਆਈ ਹੈਡ ਪਲੈਂਟੀ ਆਫ ਜਿਹੜੇ ਇਸ਼ੂ ਸੀਗੇ ਜਿਹੜੇ ਜਨਾਨੀ ਨੂੰ ਫੁੱਲੀ ਸਪੋਰਟ ਨਹੀਂ ਕਰਦੇ ਸੀਗੇ। ਸੋ ਹੁਣ ਜਦੋਂ ਅਸੀਂ ਕਰਦੇ ਹੈਗੇ ਹੈ ਨਾ, ਹੁਣ ਜਿਹੜੇ ਉਦੋਂ ਕਿਸੇ ਨੇ ਕੁਛ ਕੀਤਾ ਨਹੀਂ ਹੈਗਾ ਉਹ ਹੁਣ ਸਾਨੂੰ ਕ੍ਰਿਟਿਸਾਈਜ਼ ਕਰਦੇ। ਹਾਂ, ਐਂਡ ਦਿਸ ਇਜ਼ ਵਾਟ ਆਈ ਫਾਈਂਡ ਰੀਅਲੀ ਡਿਸਟਰਬਿੰਗ। ਜਦੋਂ ਉਹਨਾਂ ਦਾ ਓਪਰਚੁਨਿਟੀ ਸੀਗੀ ਉਹਨੇ ਕੁਛ ਕੀਤਾ ਨਹੀਂ, ਹੁਣ ਜਦੋਂ ਅਸੀਂ ਆ ਕੇ ਅਸੀਂ ਕੁਛ ਕਰਦੇ ਹਾਂ ਹੁਣ ਕ੍ਰਿਟਿਸਾਈਜ਼ ਕਰਦੇ, right? Because ਉਹ ਜਿਹੜੇ changes constantly ਹੁਣ Aaron O'Toole ਕਹਿੰਦਾ ਸੀਗਾ we want to take Canada back ਜੀ, right? Canada back ਜਿਹੜੇ ਪਿਛਲੇ ਤੁਸੀਂ ਦੇਖੋ ਉਹ ਹਾਲਤ ਚਾਹੁੰਦੇ ਹੈਗੇ ਆ। I'm sorry, ਜਿਹੜੀ ਸਾਡੀ ਮਲਟੀਕਲਚਰਲ ਸਾਡੀ ਸੋਸਾਇਟੀ ਹੈਗੀ ਆ, ਜਿਹੜੇ ਅਸੀਂ ਫੁੱਲ ਰਾਈਟਸ ਆਪਣੇ ਵੂਮਨਸ ਨੂੰ ਆਪਣੇ ਦਿੰਦੇ ਹੈਗੇ ਆ, ਇਹ ਸਾਡੀ ਗਵਰਨਮੈਂਟ ਫੁੱਲੀ ਬਿਲੀਵਸ ਇਨ ਇਟ ਐਂਡ we're going to continue on that path. ਪਰ ਇਹ ਜਿਹੜਾ ਹੁਣ ਜਿਹੜੇ ਚੇਂਜਸ ਆਉਂਦੇ ਸਾਰੇ ਲਾਈਕ ਤਾਂ ਨਹੀਂ ਕਰਦੇ, ਬਟ ਜਿਹੜੇ ਪੋਜ਼ੀਟਿਵ ਚੇਂਜਸ ਹੈਗੇ ਸਾਨੂੰ ਪਤਾ that if we have ਆਪਣਾ greater diversity, more women ਆਪਣੇ in the military, that we're better off. And ਜਿਹੜੇ 20-30 ਸਾਲ ਪਹਿਲਾਂ ਜਿਹੜੇ ਕਿਸੇ ਨੇ ਆਪਣੇ ਸੀਰੀਅਸ ਜਿਹੜੇ ਇਸ਼ੂਜ਼ ਹੈਗੇ ਆ ਹੁਣ ਜਿਹੜੇ ਮੋਹਰੇ ਲਿਆਉਣ ਅਸੀਂ ਸੀਰੀਅਸਲੀ ਆਪਣੇ ਦੇਖਣੇ ਹੈਗੇ ਆ, ਪਰ ਉਹਦੇ ਵਿੱਚ ਜਿਹੜਾ ਇਨਵੈਸਟੀਗੇਟ ਕਰਨਾ ਪੈਂਦਾ। as a former police officer, that's what we used to do, of independent investigations, and ਜਿਹੜੇ decisions ਹੈਗੇ disciplinary decisions with the judicial system, they're independent as well. So ਅਸੀਂ ਤਾਂ ਪੂਰਾ ਦੇ ਕੇ ਆਪਣਾ ਪਾਵਰ ਦਿੱਤੀ ਹੈਗੀ that ਜਿਹੜੇ changes ਜਿਹੜੇ ਲਿਆਉਣ ਹੈਗੇ ਅਸੀਂ ਕਰੂੰਗੇ। ਹੁਣ ਜਿਹੜੀ real changes ਹੈਗੇ ਆ ਉਹ ਹੁਣ with real experts ਦੇ ਨਾਲ, ਜਿਹੜੇ former Supreme Court justice ਦੇ ਨਾਲ, especially Madam Arbour, ਉਹਦੇ ਨਾਲ ਕੰਮ ਕਰਕੇ ਉਹ ਦੱਸੂਗੇ ਐਗਜ਼ੈਕਟਲੀ ਕਿਹੜੀ ਚੀਜ਼ ਚਾਹੁੰਦੇ ਹੈਗੇ ਆ। ਜੇ ਹੁਣ ਅਸੀਂ ਗਿਵਿੰਗ ਐਗਜ਼ਾਮਪਲ, ਜੇ ਮੈਂ ਇਕੱਲਾ ਆ ਕੇ ਹੈ ਨਾ ਮੈਂ ਜਿਹੜੇ ਰੈਕਮੈਂਡੇਸ਼ਨ ਹੈਗੇ ਉਹਨੇ ਦੇਖੋ ਸਾਰਿਆਂ ਨੇ ਕਹਿਣਾ ਸੀਗਾ ਉਹ ਤੁਸੀਂ ਤਾਂ ਆਪ ਆਪਣੇ ਪਾਵਰ ਲਈ ਚਾਹੁੰਦੇ ਹੈਗੇ ਆ। ਇਹ ਜਿਹੜੀਆਂ ਚੇਂਜਸ ਨੈਸੈਸਰੀ ਹੈਗੀਆਂ, ਜੇ ਚੇਂਜਸ ਪਹਿਲਾਂ ਲਿਆਉਂਦੇ ਦੇਖੋ ਸਾਡੇ ਮਿਲਟਰੀ ਵਿੱਚ ਕੀ ਪੋਜ਼ੀਟਿਵ ਚੇਂਜਸ ਹੋਣੀਆਂ ਸੀਗੇ, ਪਰ ਇਹ ਨਹੀਂ ਕੀਤਾ। ਆਮ ਸੌਰੀ, ਬਟ ਜਿਹੜਾ ਹੁਣ ਐਜ਼ ਮਿਨਿਸਟਰ ਨੈਸ਼ਨਲ ਡਿਫੈਂਸ ਮੈਂ ਜਿਹੜੀਆਂ ਇੰਨੀ ਬੁਰੀਆਂ ਚੀਜ਼ਾਂ ਦੇਖੀਆਂ ਉਹ ਅਸੀਂ ਠੀਕ ਕਰਨੀਆਂ ਹੈਗੀਆਂ ਜੀ। ਇੱਕ ਸਵਾਲ ਕਿ ਕਿਉਂਕਿ ਕੈਨੇਡਾ ਸਾਡਾ ਗੁਆਂਢੀ ਮੁਲਕ USA ਹੈ, ਅਮਰੀਕਾ ਹੈ, ਸਾਨੂੰ ਉਹਨਾਂ ਨਾਲ ਬਹੁਤ ਚੀਜ਼ਾਂ 'ਤੇ ਅਸੀਂ ਉਹਨਾਂ 'ਤੇ ਡਿਪੈਂਡੈਂਟ ਹਾਂ, ਪਰ ਚਾਈਨਾ ਇਸ ਸਮੇਂ ਇੱਕ ਦੁਨੀਆ ਦੀ ਵੱਡੀ ਪਾਵਰ ਬਣਦੀ ਜਾ ਰਹੀ ਹੈ। ਪਰ ਕੁਛ ਲੋਕਾਂ ਨੂੰ ਲੱਗਦਾ ਕਿ ਮਿਸ ਮੈਂਗ ਦੇ ਜਿਸ ਤਰ੍ਹਾਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਅਮਰੀਕਾ ਦੇ ਅਥਾਰਟੀਜ਼ ਦੇ ਕਹਿਣ ਦੇ ਉੱਤੇ, ਉਸ ਨਾਲ ਜਿਹੜੇ ਕੈਨੇਡਾ ਦੇ ਚਾਈਨਾ ਨਾਲ ਜਿਹੜੇ ਸੰਬੰਧ ਨੇ ਉਹ ਬਹੁਤੇ ਵਧੀਆ ਨਹੀਂ ਰਹੇ। ਉੱਥੇ ਕੁਝ ਜਿਹੜੇ ਸਾਡੇ ਕੈਨੇਡੀਅਨ ਸੀਗੇ ਉਹਨਾਂ ਦੀ ਵੀ ਜਾਨ ਕਹਿ ਸਕਦੇ ਹਾਂ ਖਤਰੇ 'ਚ ਹੈ। ਸੋ ਜਿਸ ਤਰੀਕੇ ਨਾਲ ਕੈਨੇਡੀਅਨ ਗੌਰਮੈਂਟ ਨੇ ਇਸ ਸਾਰੇ ਮਸਲੇ ਨੂੰ ਹੈਂਡਲ ਕੀਤਾ ਹੈ, ਇਸ ਦੀ ਕਾਫੀ ਨੁਕਤਾਚੀਨੀ ਹੋ ਰਹੀ ਹੈ ਕੁਝ ਲੋਕਾਂ ਵੱਲੋਂ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ? ਫਸਟ ਆਫ ਆਲ ਜਿਹੜਾ ਸਾਡੀ ਜਿਹੜੀ ਪੁਲਿਸ ਸਿਸਟਮ ਹੈਗੀ ਆ, ਜੁਡੀਸ਼ੀਅਲ ਸਿਸਟਮ ਇਜ਼ ਇੰਡੀਪੈਂਡੈਂਟ ਜੀ ਆਪਣੇ ਫਰਮ ਦਾ ਪੋਲੀਟੀਕਲ ਸਿਸਟਮ ਫॉर ਗੁੱਡ ਰੀਜ਼ਨ। ਇਹ ਸਾਡੀ ਡੈਮੋਕ੍ਰੇਸੀ ਹੈਗੀ। ਐਂਡ ਜਦੋਂ ਕੋਈ ਕਿਸੇ ਦੀ ਅਰੈਸਟ ਹੁੰਦੀ ਆ ਇਟਸ ਬਿਕਾਜ਼ ਆਪਣੇ ਜਿਹੜੀ ਪੁਲਿਸ ਏਜੰਸੀ ਹੈਗੀ ਦੇ ਮੇਕ ਦ ਅਰੈਸਟ ਇੰਡੀਪੈਂਡੈਂਟਲੀ ਬਿਕਾਜ਼ ਦੇ ਹੈਵ ਗੁੱਡ ਰੀਜ਼ਨ, ਦੈਟਸ ਇਟ। ਅਸੀਂ ਇੰਟਰਫੇਅਰ ਨਹੀਂ ਕਰਦੇ। ਐਂਡ ਜਿਹੜੀ ਆਪਣੀ ਟ੍ਰੀਟੀਜ਼ ਹੁੰਦੀ ਆ ਦੂਜੇ ਕੰਟਰੀਜ਼ ਨਾਲ ਵੀ ਅਬਾਈਡ ਬਾਈ ਦਮ, ਬਿਕਾਜ਼ ਜਿਹੜੇ ਅਦਰਵਾਈਜ਼ ਟ੍ਰੀਟੀਜ਼ ਸਾਈਨ ਦੀ ਕੀ ਲੋੜ ਹੈ ਜੇ ਤੁਸੀਂ ਇਫ ਯੂ ਡੋਂਟ ਬਾਈ ਯੂ ਹੈਵ ਨੋ ਰੈਪੂਟੇਸ਼ਨ, ਨੋ ਕ੍ਰੈਡੀਬਿਲਿਟੀ ਇੰਟਰਨੈਸ਼ਨਲੀ। ਬਟ ਇਹ ਜਿਹੜਾ ਹੈਗਾ ਚਾਈਨਾ ਨੀਡਸ ਟੂ ਆਲਸੋ ਅੰਡਰਸਟੈਂਡ we are a democracy. We don't interfere with our police and our judicial system. So just because ਤੁਸੀਂ ਗੁੱਸੇ ਹੈਗੇ ਆ because one of the citizen arrest ਹੋ ਗਿਆ because of independent of political system, they go and arrest ਆਪਣੇ 2 Canadian citizens arbitrarily. That's wrong. That's hostage diplomacy. So of course China ਦੀ ਜਿਹੜੀ economic status ਹੈਗੀ ਆ, they have a responsible place in the world. But ਇਹ responsible ਨਹੀਂ ਹੈਗਾ ਜੇ ਤੁਸੀਂ ਦੂਜੇ nation ਦੀ ਆਪਣੇ ਜੇ ਤੁਸੀਂ ਲਾਈਕ ਨਹੀਂ ਕਰਦੇ ਤੁਸੀਂ ਉਹਨਾਂ ਨੂੰ arbitrarily arrest ਕਰੋ, right? That's wrong. And not just us, ਹੁਣ ਦੇਖ ਜਿਹੜੇ many nations ਹੈਗੇ ਉਹ ਵੀ ਦੇਖਦੇ ਹੈਗੇ ਜੇ ਕੈਨੇਡਾ ਨੂੰ ਕਰ ਸਕਦੇ ਹੋਰ nations ਵੀ ਕਰ ਸਕਦੇ ਆ। That's why all those nations from UK, NATO, or ਸਾਰੇ nations have stood up with Canada. And so we're very extremely disheartened, disappointed that ਉਹ ਦੇਖੋ ਆਪਣਾ ਜਿਹੜੇ 2 Canadian citizens ਹੈਗੇ ਉਹਨਾਂ ਨੂੰ release ਨਹੀਂ ਕਰਦੇ। ਪਰ ਇਹ ਵੀ also ਦੇਖੋ ਉਹ ਹੁਣ ਜੇਲ੍ਹ 'ਚ ਹੈਗੇ ਆ in a jail cell, some with lights on 24 hours. ਕਈਆਂ ਤਾਂ ਆਪਣੇ ਹੋਰ 10-15 ਜਾਣੇ ਨਾਲ ਉਹਦੇ ਸੈੱਲ ਵਿੱਚ ਹੁੰਦੇ
Mengwan Jo is on house arrest, living in her mansion. So that also has to be taken and looked at as well. We will not stop when it comes to ਜਿਹੜੇ Canadian citizens anywhere in the world. We will always to stand up for them and not rest until they're released. ਜੀ ਪਿਛਲੇ ਲਗਭਗ 2 ਸਾਲ ਤੋਂ ਲਿਬਰਲ ਸਰਕਾਰ ਟਰੂਡੋ ਸਰਕਾਰ ਮਿਨੋਰਟੀ ਵਿੱਚ ਸੀ ਅਤੇ ਹੁਣ ਕੋਵਿਡ ਦੇ ਵਿੱਚ ਜਿਹੜਾ ਜੀ ਕਾਲ ਕੀਤੀਆਂ ਗਈਆਂ ਨੇ ਇਲੈਕਸ਼ਨਸ ਅਤੇ ਕੁਛ ਲੋਕ ਕਹਿ ਰਹੇ ਨੇ ਕਿ ਸਹੀ ਸਮਾਂ ਨਹੀਂ ਸੀਗਾ ਜਦੋਂ ਕਿ ਸਰਕਾਰ ਚੱਲ ਰਹੀ ਸੀ ਇਸ ਸਮੇਂ ਇਲੈਕਸ਼ਨ ਕਾਲ ਨਹੀਂ ਸੀ ਕਰਨੀ ਚਾਹੀਦੀ ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜਾ ਫੈਸਲਾ ਲਿਆ ਗਿਆ ਹੈ ਤੁਹਾਡੀ ਸਰਕਾਰ ਵੱਲੋਂ ਇਹ ਠੀਕ ਹੈ ਜਾਂ ਗਲਤ ਹੈ? ਨੋ ਫਰਸਟ ਆਫ ਆਲ ਜਿਹੜਾ ਇਲੈਕਸ਼ਨ ਬਹੁਤ ਜ਼ਰੂਰੀ ਸੀਗਾ ਜੀ ਪੈਂਡੈਮਿਕ ਦੇ ਸਾਰਿਆਂ ਨੂੰ ਪਤਾ ਜਿਹੜੀ ਪੈਂਡੈਮਿਕ ਕਿੰਨੀ ਹਾਊ ਡਿਫਿਕਲਟ ਇਟ ਵਾਸ ਬਟ ਸਾਡੀ ਗਵਰਨਮੈਂਟ ਨੇ ਪੂਰਾ province and territories ਨੇ support ਕੀਤਾ because Canadians ਨੇ support ਚਾਹੀਦੀ ਸੀਗੀ to making sure that ਉਹ ਆਪਣਾ rent pay ਕਰ ਸਕਦੇ ਜਿਹੜੇ businesses can survive because as ਸਾਨੂੰ ਪਤਾ ਸੀਗਾ as we get out of the pandemic the quickest way to recovery is ਪੂਰਾ ਜੀ support ਕਰੋ and it's demonstrated look we're number 1 in vaccines and so and things are going well each province sort of different ਹੁੰਦੀ ਹੈ because the healthcare system is run by the province right and it's disappointing to see at the Alberta the bitch Jason Kenney's making different choices but has karke hun dekho I just heard that Calgary hospitals are inundated with COVID patients and other provinces have made different choices in British Columbia so hun jehde important decisions ਅਸੀਂ ਬਣਾਏ the decisions we make now is going to change the direction the country has to go and during that time it is important that any leader of a country said, let Canadians decide which direction we should go. That's why this election is so important. Because do you want just members of parliament to decide for you or do you want the citizens to decide? Let them decide and make that choice. Because we have issues of how to get out of the pandemic, how to finish. We got to support Canadians. But economic recovery, do you want economic recovery that only looks at certain groups of people or that looks at all very broad based? For example, our government is invest karna chaਹੁੰਦੇ ਹੈਗੇ ਆ for example families which we demonstrated that you can increase the economy by investing in the middle class whether it's a Canada Child Care benefit, infrastructure investment that Calgary has benefited from directly to the municipalities. ਸਾਨੂੰ ਪਤਾ if you want your economy to grow you need ਆਪਣਾ workforce ਚਾਹੀਦਾ one of the biggest impediments ਆਪਣੇ country which is available right now is ਜੇ daycare ਹੋਵੇ that both spouses can work right and ਸਾਨੂੰ ਪਤਾ ਹੈਗਾ even ਸਾਡੇ community ਦੇ ਵਿੱਚ it's the woman that ends up being at home has to make a choice between so imagine ਜਿਹੜੇ provinces sign on ਕਰੂਗੇ within 5 years or less $10 a day daycare so ਆਪਣੇ family's choice ਆਪ ਬਣਾ ਸਕਦੇ ਆ that ਆਪਣੇ workforce ਦੇ ਵਿੱਚ it's a way of raising the economy immediately so we believe ਆਪਣੇ ਅਸੀਂ invest ਕਰੀਏ Canadians ਦੇ ਵਿੱਚ that's how we grow the economy and Aaron O'Toole has a different plan and ਕਹਿੰਦੇ ਸੀਗੇ he wants to balance the budget in 10 years and cut right and ਉਹ ਸਮਝਦੇ ਹੈ ਕਿ ਜਿੱਦਾਂ let companies make their own money and let the trickle down effect work well guess what ਜਿਹੜੇ trickle down ਹੈਗਾ ਉਹਨੇ ਜਿਹੜੇ decisions ਆਪਣੇ Canadians ਦੇ ਸੋਚਣੇ ਹੈਗੇ ਆ or ਆਪਣੀ company ਦੇ ਸੋਚਣੇ ਹੈਗੇ ਆ so we believe a government is there for the people and support ਕਰਨ ਲਈ and we've demonstrated that ਦੇਖੋ 1 million jobs we created and even with the pandemic 94% of those ਜਿਹੜੇ 1 million jobs have already recovered ਹੁਣ ਜਿਹੜੀ ਆਪਣੇ decisions ਹੁਣ ਬਣਾਉਣੇ ਹੈਗੇ ਆ what type of Canada do we want in terms of ਆਪਣੇ free of racism you have to stand up takes leadership ਆਪਣੀ ਜਿਹੜੀ environment ਦੇਖਣੀ ਹੈਗੀ ਆ ਇੱਥੇ ਆਪਣੇ Alberta ਦੇਖੋ ਆਪਣੀ ਜਿਹੜੀ oil and gas sector we believe that a fair proper transition ਚਾਹੀਦਾ ਹੈਗਾ right to work with the oil and gas sector here ਜਿਹੜੇ ਹੁਣ companies ਜਿਹੜੇ or they're losing families who are losing jobs making sure we need support ਕਰੀਏ to help transition them to the greener and cleaner technology so great opportunity ਆਪਣੇ ਹੈਗੀ ਆ but let Canadians decide what direction the country go not just select politicians ਤੁਸੀਂ ਅਲਬਰਟਾ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਆਏ ਹੋ ਕੈਲਗਰੀ ਸਕਾਈਵਿਊ ਤੋਂ ਜਿਹੜਾ ਜੀ ਜੋਰਜ ਚਾਲ ਇਲੈਕਸ਼ਨ ਲੜ ਰਹੇ ਨੇ ਹੋਰ ਵੀ ਬਹੁਤ ਸਾਰੇ ਕੈਂਡੀਡੇਟ ਲਿਬਰਲ ਦੇ ਨੇ ਅਲਬਰਟਾ ਦੇ ਵਿੱਚ ਲਿਬਰਲ ਬਹੁਤ ਘੱਟ ਜਿੱਤਦੀ ਹੈ ਪਿਛਲੀ ਵਾਰੀ ਜਦੋਂ ਇਲੈਕਸ਼ਨ ਹੋਈਆਂ ਸੀ ਤੇ ਲਗਭਗ 50 ਸਾਲ ਬਾਅਦ 4 ਸੀਟਾਂ ਜਿਹੜੀਆਂ ਸੀ ਲਿਬਰਲ ਨੇ ਲੈ ਕੇ ਪਿਛਲੀ ਵਾਰੀ ਕੋਈ ਸੀਟ ਵੀ ਨਹੀਂ ਲੈ ਜਾ ਸਕੇ ਸੋ ਹੁਣ ਇਸ ਸਮੇਂ ਤੁਹਾਨੂੰ ਕੀ ਫਿਊਚਰ ਲੱਗ ਰਿਹਾ ਹੈ ਲਿਬਰਲ ਦਾ ਅਲਬਰਟਾ ਦੇ ਵਿੱਚ ਫਰਸਟ ਆਫ ਆਲ I mean
ਜਿਹੜੇ ਆਪਣੇ ਕੈਨੇਡੀਅਨਸ ਆਪਣੇ ਡਿਸਾਈਡ ਕਰਦੇ ਇਟਸ ਦ ਰਾਈਟ ਚੋਇਸ ਤੇ ਸਾਡਾ ਆਪਣੀ ਡੈਮੋਕ੍ਰੇਸੀ ਹੈਗੀ ਇਲੈਕਸ਼ਨ ਲਈ ਬਟ ਆਈ ਕੈਨ ਟੈਲ ਯੂ ਵਨ ਥਿੰਗ ਜਿਹੜੇ ਆਪਣੇ ਸਾਡੀ ਪਾਰਟੀ ਹੈਗੀ ਇਟਸ ਅ ਪਾਰਟੀ ਆਫ ਦੈਟ ਲਿਸਨਸ ਐਂਡ ਜਿਹੜੀ ਹੁਣ ਸਾਡੇ ਲਿਬਰਲ ਕੈਂਡੀਡੇਟਸ ਹੈਗੇ ਆ ਸਾਡੇ ਪ੍ਰਾਈਮ ਮਿਨਿਸਟਰ ਨੂੰ ਜਸਟਿਨ ਟਰੂਡੋ ਨੂੰ ਕਿਹਾ ਸੀਗਾ ਡਾਇਰੈਕਟਲੀ ਦੈਟ ਉਹ ਚਾਹੁੰਦਾ ਹੈਗਾ ਜਿਹੜਾ ਆਪਣਾ ਵੋਇਸ ਹੈਗਾ ਆਪਣੇ ਕਮਿਊਨਿਟੀ ਦਾ ਵੋਇਸ ਤੁਸੀਂ ਆਰ ਵਨ ਨੂੰ ਲੈ ਕੇ ਜਾਵੋ ਨਾਟ ਦੀ ਅਦਰ ਵੇ ਅਰਾਊਂਡ ਐਂਡ ਵੀਵ ਡੈਮੋਨਸਟ੍ਰੇਟਡ ਦੈਟ and ਦੇਖੋ having ਆਪਣੀ community with strong representatives ਉੱਥੇ ਜਾ ਕੇ I've seen it personally ਜਿਹੜੇ ਉੱਥੇ ਜਾ ਕੇ whose voice that members of parliament are bringing are they communities or ਆਪਣੇ ਦੂਜੇ ਪਾਰਟੀ ਦਾ okay I've seen that directly especially here from Calgary but I know that George Hall and ਹੋਰ ਜਿਹੜੇ liberal candidates ਹੈਗੇ ਆਪਣਾ voice ਉੱਥੇ ਲੈ ਕੇ ਜਾ ਗਏ I mean George Hall ਦਾ ਉਹਨਾਂ ਦਾ record ਬਸ ਦੇਖੋ as city councillor issue by issue ਕਿੰਨੇ ਟਾਈਮ ਦੇ ਵਿੱਚ ਆਪਣੇ issues ਉੱਥੇ ਆਪਣੀ community ਦੇ solve ਕੀਤੇ right ਇਹ ਚਾਹੀਦਾ ਹੈਗਾ somebody who stands up and listens to his constituents but more importantly ਤੁਹਾਨੂੰ leader ਚਾਹੀਦਾ ਹੈਗਾ that's somebody who listens to his members of parliament and gives them the opportunity and I say this a lot sure ਮੈਂ prime minister ਸਾਡੀ opportunity ਮਿਲਦੀ ਗੱਲਬਾਤ ਕਰਨ ਲਈ other international issues but I also as a member of parliament I go to him ਜਦੋਂ I can't get something done and ਉਹਦੀ support ਚਾਹੀਦੀ ਹੈਗੀ I go to him and say ਮੇਰੀ riding the bitch ਚਾਹੁੰਦੇ ਹੈਗੇ ਆ ਕਾਹਤੇ ਮੈਨੂੰ ਸਪੋਰਟ ਮਿਲਦੀ ਐਂਡ ਹੀ ਲਿਸਨਸ ਐਂਡ ਰਾਈਟ ਨਾਓ ਇੱਕ ਸੀਨੀਅਰ ਸੈਂਟਰ ਬਣਿਆ ਉੱਥੇ ਇਨ ਮਾਈ ਰਾਈਡਿੰਗ ਅਨਾਊਂਸ ਹੋਇਆ ਇਜ਼ ਬਿਕਾਜ਼ ਉਹਨੇ ਸਪੋਰਟ ਕਰਕੇ ਬਿਕਾਜ਼ ਉੱਥੇ ਪ੍ਰੋਵਿੰਸ ਨੇ ਉਹਨੀ ਸਪੋਰਟ ਨਹੀਂ ਦਿੱਤੀ ਸੋ ਉਹਨਾਂ ਦੇ ਸਪੋਰਟ ਦੇ ਨਾਲ ਉੱਥੇ ਹੁਣ ਸੀਨੀਅਰ ਸੈਂਟਰ ਬਣਨਾ ਹੈਗਾ ਸੋ ਸਾਡੀ ਜਿਹੜੀ ਸਾਡੀ ਬਜ਼ੁਰਗ ਕਮਿਊਨਿਟੀ ਹੈਗੀ ਉਹ ਉੱਥੇ ਜਾ ਕੇ ਉਹਨਾਂ ਨੂੰ ਫੁੱਲੀ ਸਪੋਰਟ ਮਿਲੇ ਦੈਟਸ ਵਾਈ ਇਟਸ ਸੋ ਇੰਪੋਰਟੈਂਟ ਟੂ ਇਲੈਕਟ ਆਪਣੇ ਲਿਬਰਲ ਕੈਂਡੀਡੇਟਸ ਐਂਡ ਸਪੈਸ਼ਲੀ people like George Hall ਜੀ ਅਖੀਰ ਦੇ ਵਿੱਚ ਪਿਛਲੇ 6 ਸਾਲ 'ਚ ਜਾਂ ਖਾਸ ਤੌਰ 'ਤੇ ਆ 2 ਸਾਲ 'ਚ ਕੋਵਿਡ ਟਾਈਮ 'ਤੇ ਲਿਬਰਲ ਸਰਕਾਰ ਨੇ ਜੋ ਕੁਝ ਕੀਤਾ ਹੈ ਉਹ ਕਿਹੜੀਆਂ ਅਚੀਵਮੈਂਟਸ ਨੇ ਜਾਂ ਕਿਹੜੇ ਫਿਊਚਰ ਪਲਾਨਸ ਨੇ ਜਿਨ੍ਹਾਂ ਨੂੰ ਦੇਖਦਿਆਂ ਤੁਸੀਂ ਕੈਨੇਡੀਅਨਸ ਨੂੰ ਚਾਹੁੰਦੇ ਹੋ ਕਿ ਲਿਬਰਲ ਨੂੰ ਵੋਟ ਕਰਨ ਤੁਸੀਂ ਆਈ ਥਿੰਕ ਯੂ ਆਨਸਰਡ ਦਾ ਆਪ ਹੀ ਕੁਐਸਚਨ ਆਨਸਰ ਕੀਤਾ ਤਾਂ ਆਪਣੇ ਕੋਵਿਡ ਦੇ ਦੇਖੋ ਜਿਹੜੇ ਸਪੋਰਟ ਇੰਡੀਵਿਜੂਅਲ ਫੈਮਲੀਜ਼ ਟੂ ਬਿਜ਼ਨੈਸਿਸ ਜਿਹੜੀ ਗਵਰਨਮੈਂਟ ਨੇ ਸਪੋਰਟ ਦਿੱਤੀ ਹੈਗੀ ਆ ਟੂ ਮੇਕਿੰਗ ਸ਼ੋਰ ਉਹਨਾਂ ਨੂੰ ਦੇ ਕੀਪ ਗੋਇੰਗ ਦੈਟ ਵਾਸ ਵੈਰੀ ਇੰਪੋਰਟੈਂਟ ਐਟ ਦ ਸੇਮ ਟਾਈਮ ਅਸੀਂ ਇਨਵੈਸਟਮੈਂਟਸ ਕੀਤੀਆਂ ਇਨ ਵੈਕਸੀਨਸ ਮੇਕਿੰਗ ਸ਼ੋਰ ਵਿਦ ਰਾਈਟ ਕੰਟਰੈਕਟ ਜੇ ਉਹ ਡਿਸੀਜਨ ਨਹੀਂ ਚੰਗੀ ਤਰ੍ਹਾਂ ਬਣਾਉਂਦੇ we would not be in this position that we're now. More importantly, we're in a position that we have the best vaccines and the best access. We're number 1 in the world. That's what a government does. So thanu government chahidi hegi that listens. I don't know how many times during the pandemic ਜਿਹੜੇ ਪਹਿਲਾਂ ਕੰਜ਼ਰਵੇਟਿਵ ਸਪੋਰਟ ਨੂੰ ਕਰਦੇ ਸੀਗੇ ਕਹਿੰਦੇ ਸੀਗੇ ਥੈਂਕ ਗਾਡ ਯੂ ਗਾਇਜ਼ ਗਾਟ ਇਲੈਕਟਡ ਜੇ ਕੰਜ਼ਰਵੇਟਿਵ ਗਵਰਨਮੈਂਟ ਹੁੰਦੀ ਨਹੀਂ ਸਾਨੂੰ ਸਾਡੀ ਇੰਨੀ ਸਪੋਰਟ ਨਹੀਂ ਕਰਨੀ ਸੀ ਬਿਕਾਜ਼ ਉਹ ਚਾਹੁੰਦੇ ਨਹੀਂ ਹੈਗੇ ਜਿਹੜੇ ਆਪਣੇ ਸਪੈਂਡ ਕਰਨ ਜਦੋਂ ਮਦਦ ਕਰਨ ਲਈ ਐਂਡ ਸੋ ਸਾਨੂੰ ਸੀਗਾ ਜੇ ਅਸੀਂ ਸਪੋਰਟ ਨਹੀਂ ਕਰਦੇ ਕਈਆਂ ਕੋਲ ਰੈਂਟ ਵੀ ਨਹੀਂ ਪੇ ਹੋਣਾ ਸੀਗਾ ਗਰੋਸਰੀ ਵੀ ਨਹੀਂ ਲਿਆ ਹੋਣੀ ਸੀਗੀ ਸੋ ਇਹ ਜਿਹੜੇ ਬਿਜ਼ਨਸਿਸ ਵੁੱਡ ਗੋਨ ਅੰਡਰ ਸੋ ਇਮੈਜਿਨ ਵੇਅਰ ਆਰ ਇਕੋਨਮੀ ਵੁੱਡ ਹੈਵ ਬੀਨ ਜੇ ਅਸੀਂ ਇਨਵੈਸਟਮੈਂਟਸ ਨਹੀਂ ਕਰਦੇ ਹੁਣ with the ਜਿਹੜੀ ਵੈਕਸੀਨਸ ਦੇ ਨਾਲ our economy can get back on the track as well but ਹੁਣ ਜਿਹੜੇ decisions ਅਸੀਂ ਬਣਾਉਣੇ ਹੈਗੇ ਆ of the future of the country is even more important ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਲਿਬਰਲ ਸਰਕਾਰ ਨੇ ਟਰੂਡੋ ਸਰਕਾਰ ਨੇ ਬਹੁਤ ਸਾਰਾ ਪੈਸਾ ਕੋਵਿਡ ਦੇ ਵਿੱਚ ਦਿੱਤਾ ਹੈ ਭਾਵੇਂ ਕਿ ਲੋਕਾਂ ਨੂੰ ਪਰਸਨਲ $2,000 ਦਿੱਤੇ ਗਏ ਨੇ 40,000 ਜਾਂ 60,000 ਦੇ ਲੋਨ ਜਿਹੜੇ ਦਿੱਤੇ ਗਏ ਵੇਜ ਸਬਸਿਡੀ ਦਿੱਤੀ ਗਈ ਰੈਂਟ ਸਬਸਿਡੀ ਦਿੱਤੀ ਗਈ ਹੋਰ ਬਹੁਤ ਤਰ੍ਹਾਂ ਦੀਆਂ ਸਹਾਇਤਾ ਦਿੱਤੀਆਂ ਗਈਆਂ ਪਰ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਇਸ ਨਾਲ ਕੈਨੇਡਾ ਦੇ ਉੱਤੇ ਬਹੁਤ ਸਾਰਾ ਕਰਜ਼ਾ ਚੜ੍ਹ ਗਿਆ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੋ ਫਰਸਟ ਆਫ ਆਲ ਜਿਹੜੇ ਡੈਟ ਸੀਗਾ ਨਾ ਇਜ਼ ਈਦਰ ਗਵਰਨਮੈਂਟਸ ਗੋਇੰ ਟੂ ਟੇਕ ਦੈਟ ਔਰ ਯੂ ਇੰਡੀਵਿਜੂਅਲੀ ਬਿਕਾਜ਼ ਜਿਨ੍ਹਾਂ ਨੂੰ ਸਪੋਰਟ ਚਾਹੀਦੀ ਸੀਗੀ with ਸੀਵਾ ਜਿਹੜਾ ਆਪਣਾ for example ਕੋਈ ਪੈਸੇ ਨਹੀਂ ਸੀਗੇ to buy groceries or buy rent ਜਿਹੜੇ businesses it's not about the businesses it's about the employees ਜਿਨ੍ਹਾਂ ਨੂੰ ਸਪੋਰਟ ਚਾਹੀਦੀ ਸੀਗੀ ਜੇ ਉਹ ਨਹੀਂ ਹੁੰਦਾ guess who's going to take on that debt because ਕਿਸੇ ਖਾਣਾ ਤਾਂ ਹੈਗਾ ਆਪਣੇ ਰਹਿਣਾ ਤਾਂ ਹੁੰਦਾ what do you do ਜੇ ਸਾਡੇ ਕੋਲ ਲੋਨ ਨਹੀਂ ਮਿਲਦੀ ਤੁਸੀਂ ਆਪਣੇ ਕ੍ਰੈਡਿਟ ਕਾਰਡ ਦੇ ਆਪਣੇ ਸਪੈਂਡ ਕਰਨਾ 18 to 20% interest ਜੇ ਤੁਹਾਡੇ ਕੋਲ ਲੋਨ ਹੈਗੀ ਮੇਬੀ 10% 5% ਇੰਟਰਸਟ ਲੋਨ ਹੈ ਨਾ ਗਵਰਨਮੈਂਟ ਇਜ਼ ਦੇਅਰ ਟੂ ਹੈਲਪ ਦ ਪੀਪਲ ਇਨ ਕ੍ਰਾਈਸਿਸ ਆਰ ਕੰਟਰੀ ਵਾਜ਼ ਇਨ ਕ੍ਰਾਈਸਿਸ ਐਂਡ ਜਿਹੜੀ ਇਨਵੈਸਟਮੈਂਟਸ ਹੈਗੀ ਵੀ ਮੇਡ ਦ ਰਾਈਟ ਚੋਇਸਿਸ ਬੇਸਡ ਔਨ ਐਕਸਪਰਟ ਐਡਵਾਈਸ ਟੂ ਮੇਕਿੰਗ ਸ਼ੋਰ ਦੈਟ ਵੀ ਆਪਣੇ ਹੈਲਥ ਲਈ ਆਪਣੇ ਕੰਟਰੀ ਲਈ ਦੇਖੀਏ ਪਰ ਆਲਸੋ ਜਿਹੜੀ ਐਕਨੋਮਿਕ ਰਿਕਵਰੀ ਅਸੀਂ ਵੀ ਮੇਡ ਦ ਰਾਈਟ ਚੋਇਸਿਸ ਸੋ ਦੈਟ ਆਪਣੀ ਹੁਣ ਜਿਹੜੀ ਵੈਕਸੀਨ ਰੇਟ ਜਿਹੜੀ ਹੈਗੀ ਸਾਡੇ ਨੰਬਰ 1 ਇਨ ਦ ਵਰਲਡ ਉਹਦੀ ਇਕਾਨਮੀ ਜਿਹੜੀ ਹੈਗੀ ਵੀ ਇਨਵੈਸਟਡ ਮੇਕਿੰਗ ਸ਼ੋਰ ਦੈਟ ਦ ਕੰਪਨੀਜ਼ ਡੂ ਗੋ ਅੰਡਰ ਸਾਰਿਆਂ ਨੂੰ ਪਤਾ ਹੈਗਾ ਜਦੋਂ ਕੰਪਨੀ ਤੁਸੀਂ ਸ਼ੁਰੂ ਕਰਦੇ ਬਹੁਤ ਮੁਸ਼ਕਿਲ ਹੁੰਦੀ ਹੈ ਹੈ ਨਾ ਸੋ ਇਫ ਦੋਜ਼ ਕੰਪਨੀਜ਼ ਵੈਂਟ ਅੰਡਰ
how difficult it would have been to start it up again. So has karke ਜਿਹੜੇ wage subsidy was very important because ਸਾਨੂੰ ਪਤਾ ਸੀਗਾ ਜੇ once the recovery came ਉਹਦੇ ਨਾਲ we can get back on the track, and that's what we've done now. 94% of the jobs ਜਿਹੜੇ ਸੀਗੇ originally created that was lost during the pandemic, we've already recovered them. So that's about making right decisions, and that's what we want to do for the future. ਜੀ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬੀ ਨੈਸ਼ਨਲ ਟੀਵੀ ਤੇ ਬਿਯੋਂਡ ਦਾ ਹੈਡਲਾਈਨ ਸੁਰਖੀਆਂ ਦੇ ਆਰ-ਪਾਰ ਪ੍ਰੋਗਰਾਮ ਵਿੱਚ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਲਿਬਰਲ ਆਗੂ ਨੇ ਅਤੇ ਨਾਲ ਕੈਨੇਡਾ ਦੇ ਡਿਫੈਂਸ ਮਿਨਿਸਟਰ ਨੇ ਹਰਜੀਤ ਸਿੰਘ ਸੱਜਣ ਜੀ। ਉਹਨਾਂ ਨਾਲ ਅਸੀਂ ਕੁਝ ਮੁੱਦਿਆਂ ਤੇ ਗੱਲਬਾਤ ਕੀਤੀ ਹੈ ਤੇ ਕੁਝ ਜਿਹੜੀਆਂ ਚੋਣਾਂ ਚੱਲ ਰਹੀਆਂ ਨੇ ਉਸ ਵਿਸ਼ੇ ਤੇ ਗੱਲਬਾਤ ਕੀਤੀ ਹੈ। ਸੋ ਅੱਜ ਦਾ ਪ੍ਰੋਗਰਾਮ ਹੁਣ ਇੱਥੇ ਹੀ ਅਸੀਂ ਖਤਮ ਕਰਨ ਦੀ ਆਗਿਆ ਚਾਹਾਂਗੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਹੀ ਸਾਡੇ ਦਰਸ਼ਕਾਂ ਨੂੰ। ਸਤਿ ਸ਼੍ਰੀ ਅਕਾਲ।